लोई ते सानू शर्म नी कोई, कोई। ते बोलो आसमान की ऊंचाइयों पे चारों तरफ कोरा ही कोरा। हां लो जी चको जी अपना कार्निवल मेला ते आ गए हैं जी मेले ते। पानी कोई डिस्काउंट या कुछ ग्रैंड बॉस ते जदों व्यूज आनगे हां फिर डिस्काउंट व्यूज अंगा जी 56000 साडे सब्सक्राइबर है जी। चार बहुत नेक है मेला देखना है करो रज के ते करो भज के चोरी ना कली जलेबी लड्डू बेसन ते पंक उठ के बीपी पीगी रेगिटेशन ते जय हो शकर गंदी होगी मंदी खा लो वीरे भुख बड़ी लगी। उम्मीद कर दें कि घोड़ा लंघ चले ओ मुंडा सॉरी यार घोड़ा कहता। अच्छा निशाना पक्का करके फिर बाद चलो सनस मिल जाता जी गन का वो फर्क नहीं होता है जी। वीर बन के देख लो सारे राजा वीर चैनल नु सब्सक्राइब कर दियो थोड़ी बड़ी मेहरबानी ते नहीं तो बेईमानी तो हैगी है। हाँ हेलो हाँ जी सत श्री अकाल जी असी चले हैं जी मेले ते फिरोजपुर साडे लगा मेला जिहड़ा मेला असी देखन चले हैं बंदे साडे आ संदीप सर। संदीप सर जी बाकी जुड़े रहो सफर दे नाल मेले ते चल के तुहानू भी मेला नाल दिखाणा वा ठीक है आजा यार आजो दीप भाजी चारों तरफ कोरे कोरा ਕਹਿੰਦੇ ਉੱਤੇ ਲੱਲੀ ਲੋਈ ਤੇ ਸਾਨੂੰ ਸ਼ਰਮ ਨੀ ਕੋਈ ਕੋਈ ਤੇ ਬੋਲੋ ਤਾਰਾ ਰਾਰਾ ਬਾਹਰ ਬਹੁਤ ਠੰਡ ਹੈ ਤੇ ਬਾਊ ਜੀ ਨੇ ਲਿੱਤੀ ਲੋਈ ਲੋਈ ਇਸ ਲਈ ਲਿੱਤੀ ਆ ਆਸਮਾਨ ਕੀ ਉਚਾਈਓ ਪੇ ਚਾਰੋ ਤਰਫ ਕੋਰਾ ਹੀ ਕੋਰਾ ਲਓ ਜੀ ਰਸਤੇ ਜੀ ਆ ਬਸ ਅਸੀਂ ਥੋੜਾ ਜਿਹਾ ਨਾ ਲੇਟ ਹੋ ਗਏ ਸੀ ਸਾਰਿਆਂ ਨੂੰ ਇਕੱਠੇ ਇਕੱਠੇ ਕਰਦੇ ਤੇ ਮੇਲਾ ਸਿਰਫ ਹੈਗਾ ਸਾਡਾ 1 ਤਰੀਕ ਤੱਕ ਹੀ ਹੈ ਤੇ ਮਸਤੀ ਟੈਂਕ ਵਾਲੀ ਥਣੀ ਨਿਕਲਦੇ ਨਿਕਲਦੇ ਤੁਹਾਨੂੰ ਦਿਖਾ ਦਈਏ ਸਾਡਾ ਸ਼ਹਿਰ ਵੀ ਬਸ ਥੋੜੀ ਦੂਰੀ ਤੇ ਸਾਹਮਣੇ ਉਹ ਫਿੱਕੀਆਂ ਫਿੱਕੀਆਂ ਲਾਈਟਾਂ ਜੀਆਂ ਵੇਖਦੀਆਂ ਪਈਆਂ ਤੇ ਬਸ ਪਹੁੰਚਣਾ ਨਹੀਂ ਲਓ ਜੀ ਫਾਈਨਲੀ ਅਸੀਂ ਮੇਲੇ ਤੇ ਪਹੁੰਚ ਗਏ ਹਾਂ ਜੀ ਤੇ ਆ ਲਓ ਜੀ ਚੱਕੋ ਜੀ ਆਪਣਾ ਕਾਰਨੇਵਲ ਮੇਲਾ ਤੇ ਆ ਗਏ ਹਾਂ ਜੀ ਮੇਲੇ ਤੇ ਠੀਕ ਹੈ ਜੀ ਆ ਜੀ ਲਓ ਆ ਗਏ ਹਾਂ ਜੀ ਮੇਲੇ ਤੇ ਫਿਰੋਜ਼ਪੁਰ ਸਾਡੇ ਲੱਗਾ ਜੀ ਨਿਊ ਈਅਰ ਦਾ ਮੇਲਾ ਕ੍ਰਿਸਮਸ ਵੈਰੀ ਕ੍ਰਿਸਮਸ ਨਿਊ ਈਅਰ ਮੇਲੇ ਦੀ ਐਡ ਪਾਣੀ ਕੋਈ ਡਿਸਕਾਊਂਟ ਜਾਂ ਕੁਛ ਐਡ ਬੌਸ ਤੇ ਜਦੋਂ ਵਿਊਜ਼ ਆਣਗੇ ਹਾਂ ਫਿਰ ਫਿਰ ਡਿਸਕਾਊਂਟ ਵਿਊਜ਼ ਅੰਗਾ ਜੀ 56000 ਸਾਡੇ ਸਬਸਕ੍ਰਾਈਬਰ ਹੈ ਜੀ ਤੇ ਫਿਰੋਜ਼ਪੁਰ ਦੇ ਵਿੱਚ ਕੱਲ ਦਿਖਾ ਦੇਣਾ ਵਿਊਜ਼ ਦਿਖਾ ਦੇਣਾ ਪੂਰਾ ਵਿਊ ਤਾਂ ਦੇਖੋ ਜੀ ਉਹ ਤਾਂ ਤੁਹਾਡੀ ਕਿਸਮਤ ਨੂੰ ਹੈ ਜੀ ਪੂਰਾ ਅਪਲਾਈਜ਼ ਕਰਾਂਗੇ ਅਸੀਂ ਤਾਂ ਐਡ ਪਾਣ ਵਾਸਤੇ ਆਏ ਹਾਂ ਜੀ ਕੋਈ ਗੱਲ ਨਹੀਂ ਸਰ ਲਓ ਜੀ ਸਾਨੂੰ ਪੂਰੀ ₹25 ਦੀ ਲਾਈ ਹੈ ਟਿਕਟ ਜੀ ਪਰ ਬੰਦਾ 25-50 ਪਰ ਘੱਟ ਸਾਨੂੰ ਨਹੀਂ ਮੇਲਾ ਵੇਖਣਾ ਹੈ ਕਰੋ ਰੱਜ ਕੇ ਤੇ ਕਰੋ ਭੱਜ ਕੇ ਚੋਰੀ ਨੱਸ ਕੇ ਤੇ ਮੇਲਾ ਵੇਖਦੇ ਰਾਜੇ ਵੀਰ ਨਾਲ ਮੇਲਿਆਂ ਦਾ ਯਾਰਾ ਬੇਲੀਆਂ ਦਾ ਵਾਹ ਜੀ ਵਾਹ ਲੱਡੂ ਬੇਸਣ ਦੇ ਪੰਗ ਉੱਟ ਕੇ ਪੀਲੀ ਬੀਬੀ ਰਹਿ ਗਈ ਦੇਸ਼ ਅੰਦਰ ਵਾਹ ਜੀ ਵਾਹ ਸ਼ਕਰ ਕੰਦੀ ਹੋ ਗਈ ਬਹੁਤ ਹੀ ਮੰਦੀ ਖਾ ਲੋ ਵੀਰ ਜੀ ਮੌਕਾ ਨਹੀਂ ਮਿਲਣਾ ਦੁਬਾਰਾ ਹਾਂਜੀ ਹਾਂਜੀ ਕਿਵੇਂ ਸੁਣੀ ਸਰ ਕਹਿੰਦੇ ਸ਼ਕਰ ਕੰਦੀ ਹੋ ਗਈ ਮੰਦੀ ਖਾ ਲੋ ਵੀਰੇ ਭੁੱਖ ਬੜੀ ਲੱਗੀ ਸਾਰੀਆਂ
ਠੰਡਾ ਠੰਡਾ ਜਾ ਕੀ ਕੀ ਵਿਚਾਰ ਆ ਜੀ ਤੁਹਾਡਾ ਇਸ ਬਾਰੇ? ਇਸ ਕਰਕੇ ਵੀ ਸਰਦੀ ਬਹੁਤ ਜ਼ਿਆਦਾ, ਦਸੰਬਰ ਦਾ ਮਹੀਨਾ 23 ਡੇਟ ਹੈ, ਇਸ ਕਰਕੇ ਠੰਡ ਕਰਕੇ ਲੋਕੀ ਠੰਡੇ ਹੋਏ ਪਏ ਤੇ ਬਿਸਤਰੇ 'ਚ ਬੈਠੇ ਹੋਏ ਆ ਤੇ ਉਮੀਦ ਕਰਦੇ ਹਾਂ ਕਿ ਘੋੜਾ ਲੰਘ ਜਾਵੇ। ਸੌਰੀ ਯਾਰ, ਘੋੜਾ ਕਹਿੰਦਾ ਧਾੜੀ ਨਿਕਲਣ ਦੇ ਭੁਲੇਖਾ ਪੈ ਗਿਆ, ਘੋੜਾ ਲੰਘ ਚੱਲਿਆ ਕਿ ਘੂਟ ਲੰਘ ਚੱਲਿਆ? ਸੌਰੀ ਯਾਰ, ਭੁਲੇਖਾ ਪੈ ਗਿਆ, ਕੱਦ 'ਚ ਥੋੜ੍ਹਾ ਉੱਚਾ ਸੀਗਾ, ਠੰਡ ਲੱਗ ਗਈ। ਇੱਧਰ ਹੈਲੀਕਾਪਟਰ ਵੀ ਗਏ ਜੀ, ਉਹ ਲੈ ਹੈਲੀਕਾਪਟਰ ਵੀ ਉੱਡਣ ਲੱਗੇ ਨੇ। ਆਹ ਬਾਦਲ ਸਾਹਿਬ ਜੀ ਦਾ ਜਹਾਜ਼ ਆ, ਕੋਈ ਨੀ ਹੈਗੀ, ਦਸ ਰੁਪਏ ਪੰਜਾਹ ਦੀਆਂ ਦਸ, ਪੰਜਾਹ ਦੀਆਂ ਦਸ ਨਿਸ਼ਾਨੇ ਵਾ ਪੱਕੇ ਕਰਨ ਵਾਲੀ ਚੀਜ਼ ਹੈ। ਅੱਛਾ, ਨਿਸ਼ਾਨਾ ਪੱਕਾ ਕਰਕੇ ਫਿਰ ਬਾਅਦ ਚ ਲਾਇਸੈਂਸ ਮਿਲ ਜਾਂਦਾ ਜੀ ਗੰਨ ਦਾ? ਹੈਂਜੀ। ਅੱਛਾ ਜੀ, ਇੰਜੋਏ ਕਰਨਾ ਜੀ ਤੇ ਫਿਰ ਆਪਾਂ ਗੰਨ ਚਲਾ ਸਕਦੇ ਹਾਂ, ਪਰ ਲਾਇਸੈਂਸ ਕੋਈ ਨਹੀਂ ਮਿਲਦਾ ਜੀ, ਉਹ ਕਹਿੰਦੇ ਪਏ। ਅਸੀਂ ਕਿਤੇ ਬਾਅਦ ਸ਼ਾਇਦ ਅਸੀਂ ਆ ਵੀਡੀਓ ਪੂਰੀ ਆ, ਮੂੰਹ 'ਚ ਧੂੰਆਂ ਨਿਕਲਦਾ ਪਿਆ ਨਾ ਸੰਦੀਪ ਸਰ ਵੀ? ਨਹੀਂ, ਉਹ ਤਾਂ ਆਪਾਂ ਬਿਸਕਿਟ ਟਰਾਈ ਕੀਤਾ ਹੈਗਾ ਸਮੋਕ ਵਾਲਾ। ਦੂਜੀ ਤੇ ਰਹੋ ਵੀਰ ਬਣ ਕੇ, ਵੇਖ ਲਓ ਸਾਰੇ ਰਾਜਾ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੁਹਾਡੀ ਬੜੀ ਮਿਹਰਬਾਨੀ, ਤੇ ਨਹੀਂ ਤਾਂ ਬੇਈਮਾਨੀ ਤੇ ਹੈਗੀ ਹੈ। ਹਾਂ ਠੀਕ ਹੈ ਜੀ, ਅੱਗੇ ਜੇ ਨਹੀਂ ਕਰਿਆ ਤਾਂ ਬੇਈਮਾਨੀ, ਜੇ ਕਰਦੇ ਤਾਂ ਮਿਹਰਬਾਨੀ, ਹੱਥ ਜੋੜ ਕੇ ਪੈਰ ਤੁਸੀਂ ਆਪੇ ਫੜ ਲਿਓ।